ਇਹਨਾਂ ਦੀਆਂ ਨਾ ਕਿੰਨੇ ਸਾਈਡਾਂ ਲੱਗੀਆਂ ठीक हो गया ਇਹ ਇਹ ਦੋ ਲੱਗੀਆਂ ਨੇ ਇਹਨਾਂ ਦੀਆਂ माउस थोड़ा अजय तैयार होना हिट माउस ठीक है रख दो बैग ही बहाना था ये हो जाता है ना कि बहाओ आज बहाना
कुछ कमी थी ठीक है लगा पहले बहाइयां हैं ना चुनियां बना मुंबई वाले बड़े शहर के कोई नहीं भाई साहब दे हैं ध्यान ना ठीक है रखो ਉਹ ਗਾਣਾ ਲਾ ਮਸਲਾ ਸਾਰਾ मेरे ने मुड़े ਆਹੋ ਅੱਗੇ ਤੇਰੀ ਬਣੀ ऐसे डेली ਸਾਰੇ ਪੂਰੇ ਬਾਰੇ कैमरे से हन ਨਹੀਂ ਉਹ ਵੀ ਮੁਕਾਲ ਦੇ ਉਹ ਪਰਾਂ ਵੀਡੀਓ ਕਰ ਲੱਭੀ ਨਹੀਂ YouTube पे TikTok पे चढ़े आ साले मेरे ਉਹ ਤੇ ਵੀਡੀਓ ਬਣੀ ਨਹੀਂ ਤੇ ਉਹ ਅਸੀਂ ਇੱਕ ਵਾਰੀ ਵੇਖੀ ਹੈ ਬਸ ਫਿਰ ਡਿਲੀਟ ਹੋ ਜਾਂਦੀ ਹੈ कैसे बनाया हो ਇਹਨੂੰ ਸਕਰੀਊ ਕਹਿੰਦੇ ਹੋ ਕਿ ਵਰਨੀਅਰ ਕਹਿੰਦੇ ਹੋ ਇਹ ਮੈਕਰੋ ਮੈਕਰੋ ਮਾਊਸ ਦੇ ਨਾਲ ਥੋੜਾ ਜਿਹਾ ਹੱਥ ਦੀ ਚਲੀ ਵਿੱਚ ਠੀਕ ਹੈ ਸਹੀ ਹੈ ਇਧਰ ਆ ਜਾਓ ਯਾਰ ਉਹਦਾ ਸੇਫਟੀ ਚੰਗੀ ਹੁੰਦੀ ਹੈ ਨਾ
फाइनल हो गया चल ठीक है डाल दो पानी निकलता है उसकी हाथ केमिकल है ठीक है बटी का निकाल नहीं लग रहा ठीक है आज खोलो और उसके करो ਇਹਨਾਂ ਦੀਆਂ ਨਾ ਕਿੰਨੇ ਸਾਈਡਾਂ ਲੱਗੀਆਂ ठीक हो गया ਇਹ ਦੋ ਲੱਗੀਆਂ ਨੇ ਇਹਨਾਂ ਦੀਆਂ ਰੂਟਰ ਰੱਖੀ ਆ ਇਹ ਜਿਹੜਾ ਰੂਟਰ ਹੈ